ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਘਟਨਾ ਹੁਸ਼ਿਆਰਪੁਰ ਦੇ ਇੱਕ ਪਿੰਡ ਰਮਦਾਸਪੁਰ ਦੀ ਹੈ, ਜਿੱਥੇ ਇੱਕ ਪਖੰਡੀ ਸਾਧ ਨੇ ਇਹ ਕਹਿ ਕੇ ਲੋਕਾਂ ਨੂੰ ਆਪਣੇ ਪਿੱਛੇ ਲਾਉਣਾ ਸ਼ੁਰੂ ਕੀਤਾ ਕਿ ਮੇਰੇ ਵਿੱਚ ਬਾਬਾ ਦੀਪ ਸਿੰਘ ਜੀ ਆਉਂਦੇ ਨੇ। ਫਿਰ ਉਸ ਦਾ ਅਡੰਬਰ ਬਹੁਤ ਵੱਧ ਗਿਆ ਤੇ ਨੀਲੇ ਬਾਣੇ ਵਾਲੇ ਸਿੰਘਾਂ ਨੇ ਉਸ ਨੂੰ ਚੁੱਕ ਚੁੱਕ ਕੇ ਮਾਰਿਆ। ਆਓ ਸਾਰੀ ਘਟਨਾ ਜਾਣਦੇ ਹਾਂ ਕਿਵੇਂ ਇਹ ਹੋਇਆ। ਇਸ ਤੋਂ ਪਹਿਲਾਂ ਕਿ ਵੀਡੀਓ ਨੂੰ ਅੱਗੇ ਵਧਾਈਏ, ਗੱਲ ਕਰਦੇ ਹਾਂ ਅੱਜ ਦੇ ਲੱਕੀ ਵਿਨਰ ਦੀ। ਤਜਿੰਦਰ ਕੌਰ ਗੋਆ ਤੋਂ, ਜਿਨ੍ਹਾਂ ਨੇ ਪਿਛਲੀ ਵੀਡੀਓ ਵਿੱਚ ਪੁੱਛੇ ਗਏ ਸਵਾਲ ਦਾ ਸਹੀ ਜਵਾਬ ਦਿੱਤਾ ਸੀ, ਉਹਨਾਂ ਨੂੰ ਸਾਡੇ ਚੈਨਲ ਵੱਲੋਂ ਇਨਾਮ ਭੇਟ ਕੀਤਾ ਗਿਆ ਹੈ। ਇਸ ਵੀਡੀਓ ਵਿੱਚ ਵੀ ਇੱਕ ਸਵਾਲ ਪੁੱਛਿਆ ਜਾਵੇਗਾ, ਜਿਸ ਦਾ ਸਹੀ ਜਵਾਬ ਦੇਣ ਵਾਲੇ ਨੂੰ ਸਾਡੇ ਚੈਨਲ ਵੱਲੋਂ ਇਨਾਮ ਭੇਟ ਕੀਤਾ ਜਾਵੇਗਾ। ਇਸ ਲਈ ਸਾਰੀ ਵੀਡੀਓ ਨੂੰ ਧਿਆਨ ਨਾਲ ਸਰਵਣ ਕਰੋ ਜੀ। ਮੇਰੇ ਦੋਸਤ ਮਨਦੀਪ ਸਿੰਘ ਜੀ ਨੇ ਇਹ ਘਟਨਾ ਦੀ ਜਾਣਕਾਰੀ ਦਿੰਦੇ ਹੋਏ ਮੈਨੂੰ ਦੱਸਿਆ ਕਿ ਰਮਦਾਸਪੁਰ ਪਿੰਡ ਵਿੱਚ, ਜਿੱਥੇ ਇੱਕ ਪਾਸੇ ਮਹਾਨ ਸੰਤ ਬਾਬਾ ਹਰਚਰਨ ਸਿੰਘ ਜੀ ਰਾਤ ਦਿਨ ਸਿਮਰਨ ਅਤੇ ਭਗਤੀ ਵਿੱਚ ਲੀਨ ਰਹਿੰਦੇ ਹਨ ਤੇ ਹਰ ਦਿਨ ਲੋਕਾਂ ਨੂੰ ਗੁਰੂ ਅਤੇ ਗੁਰਬਾਣੀ ਨਾਲ ਜੋੜਨ ਲਈ ਕੀਰਤਨ ਦਰਬਾਰ ਕਰਵਾਉਂਦੇ ਰਹਿੰਦੇ ਹਨ, ਉਸੇ ਪਿੰਡ ਦੇ ਇੱਕ ਵਿਅਕਤੀ ਦੇ ਅੰਦਰ ਐਸਾ ਸ਼ੈਤਾਨ ਜਾਗ ਗਿਆ ਜਿਸ ਨੇ ਲੋਕਾਂ ਨੂੰ ਪਿੱਛੇ ਲਾਉਣ ਲਈ ਅਡੰਬਰ ਰਚਾਇਆ, ਮੇਰੇ ਵਿੱਚ ਬਾਬਾ ਦੀਪ ਸਿੰਘ ਜੀ ਆਉਂਦੇ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ। ਜੋ ਜੋ ਮਨਦੀਪ ਸਿੰਘ ਜੀ ਨੇ ਮੈਨੂੰ ਦੱਸਿਆ ਉਹ ਸੁਣ ਕੇ ਤੁਸੀਂ ਵੀ ਹੈਰਾਨ ਜ਼ਰੂਰ ਹੋਵੋਗੇ। ਮਨਦੀਪ ਸਿੰਘ ਜੀ ਨੇ ਦੱਸਿਆ ਕਿ ਮੇਰਾ ਵੀ ਇੱਕ ਵਾਰ ਉਸ ਬਾਬੇ ਨਾਲ ਮਿਲਣ ਦਾ ਸਬੱਬ ਬਣਿਆ। ਮਨਦੀਪ ਸਿੰਘ ਜੀ ਨੇ ਦੱਸਿਆ ਮੇਰੇ ਇੱਕ ਮਿੱਤਰ ਹਨ, ਉਹਨਾਂ ਦੇ ਮਾਤਾ ਜੀ ਅਤੇ ਪਰਿਵਾਰ ਨਾਲ ਮੇਰਾ ਬਹੁਤ ਪਿਆਰ ਹੈ। ਕੋਈ 4 ਸਾਲ ਪਹਿਲਾਂ ਉਹਨਾਂ ਦੇ ਘਰ ਵਿੱਚ ਕੋਈ ਪ੍ਰੋਬਲਮ ਜਿਹੀ ਹੋ ਗਈ। ਉਹਨਾਂ ਮਾਤਾ ਜੀ ਦੇ ਕਿਸੇ ਰਿਸ਼ਤੇਦਾਰ ਨੇ ਮਾਤਾ ਜੀ ਨੂੰ ਸਲਾਹ ਦਿੱਤੀ ਕਿ ਸਾਡੇ ਘਰ ਵਿੱਚ ਵੀ ਕੋਈ ਅਜਿਹੀ ਮਾੜੀਆਂ ਰੂਹਾਂ ਦਾ ਛਾਇਆ ਸੀ। ਅਸੀਂ ਉਸ ਬਾਬਾ ਜੀ ਕੋਲ ਗਏ ਸਾਂ ਅਤੇ ਬਾਬਾ ਜੀ ਨੇ ਸਾਨੂੰ ਠੀਕ ਕਰ ਦਿੱਤਾ। ਉਹ ਰਿਸ਼ਤੇਦਾਰ ਮਾਤਾ ਜੀ ਨੂੰ ਕਹਿਣ ਲੱਗੇ ਤੁਸੀਂ ਵੀ ਬਾਬਾ ਜੀ ਨੂੰ ਮਿਲੋ ਅਤੇ ਉਹਨਾਂ ਵਿੱਚ ਪ੍ਰਤੱਖ ਬਾਬਾ ਦੀਪ ਸਿੰਘ ਜੀ ਆਉਂਦੇ ਹਨ। ਉਹ ਮਾਤਾ ਜੀ ਰਿਸ਼ਤੇਦਾਰਾਂ ਦੀਆਂ ਗੱਲਾਂ ਨਾਲ ਬਹੁਤ ਹੀ ਪ੍ਰਭਾਵਿਤ ਹੋਏ। ਉਹਨਾਂ ਨੇ ਮੈਨੂੰ ਫੋਨ ਕੀਤਾ ਅਤੇ ਮੈਨੂੰ ਆਪਣੇ ਘਰ ਬੁਲਾਇਆ ਕਿ ਕੋਈ ਜ਼ਰੂਰੀ ਕੰਮ ਹੈ। ਮੈਂ ਗੁਰਸਿੱਖ ਸੀ ਅਤੇ ਅੰਮ੍ਰਿਤਧਾਰੀ ਪਰਿਵਾਰ ਨਾਲ ਸੰਬੰਧ ਰੱਖਦਾ ਸੀ ਅਤੇ ਅੰਮ੍ਰਿਤਧਾਰੀ ਖੁਦ ਵੀ ਸੀ। ਮੈਂ ਜਦੋਂ ਮਾਤਾ ਜੀ ਨੂੰ ਘਰ ਜਾ ਕੇ ਮਿਲਿਆ ਤਾਂ ਮਾਤਾ ਜੀ ਨੇ ਸਾਰੀ ਗੱਲ ਦੱਸੀ। ਮੈਂ ਮਾਤਾ ਜੀ ਨੂੰ ਕਿਹਾ ਕਿ ਗੁਰੂ ਸਾਹਿਬ ਜੀ ਤੋਂ ਉੱਪਰ ਕੁਝ ਵੀ ਨਹੀਂ ਹੈ, ਇਹੋ ਜਿਹੇ ਬਾਬੇ ਪਖੰਡੀ ਸਾਧ ਹੀ ਹੋ ਸਕਦੇ ਹਨ, ਪਰ ਮਾਤਾ ਜੀ ਨੂੰ ਤਾਂ ਸਿਰਫ ਜਾਣਾ ਸੀ ਬਾਬਾ ਜੀ ਨੂੰ ਮਿਲਣ। ਮੈਂ ਮਾਤਾ ਜੀ ਨੂੰ ਉਸ ਸਾਧ ਕੋਲ ਲੈ ਗਿਆ। ਜਦੋਂ ਮੈਂ ਪਿੰਡ ਉਸ ਦੇ ਘਰ ਪਹੁੰਚਿਆ ਤਾਂ ਮੈਂ ਦੇਖਿਆ ਕਿ ਬਹੁਤ ਸਾਰੇ ਲੋਕ ਮਿਲਣ ਵਾਸਤੇ ਉਸ ਬਾਬੇ ਨੂੰ ਆਏ ਹਨ ਅਤੇ ਜ਼ਿਆਦਾ ਲੋਕ ਤਾਂ ਉਹ ਸਨ ਜਿਨ੍ਹਾਂ ਨੇ ਉੱਪਰੋਂ ਦੀਆਂ ਕਿਰਪਾਨਾਂ ਪਾਈਆਂ ਹੋਈਆਂ ਸਨ, ਅਰਥਾਤ ਕਿ ਅੰਮ੍ਰਿਤਧਾਰੀ। ਉੱਥੇ ਇੱਕ ਕਮਰਾ ਸੀ ਜਿੱਥੇ ਬਾਬਾ ਬੈਠਾ ਸੀ ਅਤੇ ਇੱਕ ਅੰਗੀਠੀ 'ਤੇ ਬਾਬਾ ਦੀਪ ਸਿੰਘ ਜੀ ਦੀਆਂ ਫੋਟੋਆਂ ਰੱਖੀਆਂ ਹੋਈਆਂ ਸਨ। ਮਾਤਾ ਜੀ ਅੰਦਰ ਗਏ, ਉਹਨਾਂ ਮੱਥਾ ਟੇਕਿਆ ਅਤੇ ਮੈਂ ਵੀ ਅੰਦਰ ਗਿਆ। ਜਾ ਕੇ ਬਾਬਾ ਦੀਪ ਸਿੰਘ ਜੀ ਦੀਆਂ ਫੋਟੋਆਂ ਨੂੰ ਮੱਥਾ ਟੇਕ ਉੱਥੇ ਬੈਠ ਗਿਆ। ਸਾਰਾ ਅਡੰਬਰ ਜੋ ਅੰਮ੍ਰਿਤਧਾਰੀ ਲੋਕ ਆਏ ਸਨ ਉਹਨਾਂ ਨੂੰ ਦੇਖ ਅਤੇ ਬਾਬਾ ਦੀਪ ਸਿੰਘ ਜੀ ਦੀਆਂ ਫੋਟੋਆਂ ਦੇਖ ਇੱਕ ਵਾਰ ਤਾਂ ਮੈਂ ਵੀ ਸਮਝ ਲਿਆ ਬਾਬੇ ਵਿੱਚ ਕੋਈ ਨਾ ਕੋਈ ਜ਼ਰੂਰ ਗੱਲ ਹੈ, ਪਖੰਡੀ ਨਹੀਂ ਹੈ। ਫਿਰ ਅਸੀਂ ਬੈਠ ਗਏ ਅਤੇ ਬਾਬੇ ਨੇ ਆਪਣਾ ਕੰਮ, ਆਪਣਾ ਅਡੰਬਰ ਸ਼ੁਰੂ ਕਰ ਦਿੱਤਾ। ਬਾਬੇ ਨੇ ਆਪਣੇ ਆਸਣ 'ਤੇ ਬੈਠ ਕੇ ਅੱਖਾਂ ਬੰਦ ਕਰ ਲਈਆਂ ਅਤੇ ਇੱਕ ਬੰਦਾ ਬਾਬਾ ਜੀ ਦੇ ਸਾਹਮਣੇ ਆਇਆ ਅਤੇ ਆਪਣੇ ਦੁੱਖ ਸੁਣਾਉਣ ਲੱਗਾ। ਫਿਰ ਬਾਬਾ ਅੱਖਾਂ ਬੰਦ ਕਰ ਸੁਣੀ ਗਿਆ ਅਤੇ ਕੋਈ 15 ਕੁ ਮਿੰਟ ਬਾਅਦ ਜ਼ੋਰ ਨਾਲ ਉੱਚੀ ਉੱਚੀ ਚੀਕਾਂ ਮਾਰਨ ਲੱਗਾ, ਸਿਰ ਘੁਮਾਉਣ ਲੱਗਾ, ਵਿੱਚ ਵਿੱਚ ਬਾਬਾ ਦੀਪ ਸਿੰਘ ਜੀ ਦਾ ਨਾਮ ਵੀ ਲੈਣ ਲੱਗਾ, ਜਿਵੇਂ ਉਹ ਬਾਬਾ ਦੀਪ ਸਿੰਘ ਜੀ ਨਾਲ ਗੱਲਾਂ ਕਰਦਾ ਹੋਵੇ। ਇਹ ਸਭ ਦੇਖ ਮੇਰੇ ਮਨ ਵਿੱਚ ਖਿਆਲ ਆਇਆ ਕਿ ਜੇ ਬਾਬਾ ਦੀਪ ਸਿੰਘ ਜੀ ਦਾ ਭਗਤ ਹੁੰਦਾ ਤਾਂ ਸਿਮਰਨ ਕਰਦਾ ਤਾਂ ਇਵੇਂ ਚੀਕਾਂ ਮਾਰ ਮਾਰ ਸਿਰ ਨੂੰ ਨਾ ਘੁਮਾਉਂਦਾ ਜਿਵੇਂ ਪੀਰਾਂ ਦੀਆਂ ਸਮਾਧਾਂ 'ਤੇ ਕੁਝ ਲੋਕ ਘੁਮਾਉਂਦੇ ਹਨ। ਮੈਂ ਸਮਝ ਗਿਆ ਕਿ ਇਹ ਇੱਥੇ ਕੋਈ ਬਾਬਾ ਦੀਪ ਸਿੰਘ ਜੀ ਨਹੀਂ ਆਏ, ਸਭ ਪਖੰਡ ਅਤੇ ਅਡੰਬਰ ਹੀ ਹੈ। ਅਤੇ ਦੂਜੇ ਪਾਸੇ ਲੋਕਾਂ ਨੂੰ ਦੇਖ ਕੇ ਕਦੀ ਮੇਰਾ ਦਿਲ ਕਰੇ ਕਿਤੇ ਇਹ ਸੱਚ ਵੀ ਨਾ ਹੋਵੇ, ਕਿਉਂਕਿ ਉਸ ਸਮੇਂ ਮੇਰੀ ਕੋਈ ਉਮਰ 20 ਸਾਲ ਦੀ ਸੀ ਅਤੇ ਮੈਂ ਪਹਿਲੀ ਦਫ਼ਾ ਇਹ ਸਭ ਦੇਖਿਆ ਸੀ। ਫਿਰ ਬਾਬਾ ਹੌਲੀ ਹੌਲੀ ਅੱਖਾਂ ਖੋਲ ਉੱਚੀ ਉੱਚੀ ਬੋਲ ਲੋਕਾਂ ਨੂੰ ਦੱਸਣ ਲੱਗਾ ਕਿ ਤੁਹਾਡੇ ਘਰ ਇਹੋ ਹੁੰਦਾ ਹੈ
ਤੇ ਫਿਰ ਬੋਲਣ ਲੱਗਾ ਸਭ ਸਹੀ ਹੋ ਜਾਵੇਗਾ ਤੇ ਨਾਲ ਹੀ ਜਲ ਦੀ ਬੋਤਲ ਵੀ ਦੇ ਦਿੰਦਾ। ਲੋਕ ਪੈਸੇ ਚੜ੍ਹਾ ਕੇ ਪਿੱਛੇ ਹੋ ਜਾਂਦੇ। ਫਿਰ ਸਾਡੀ ਵਾਰੀ ਆ ਗਈ। ਮਾਤਾ ਜੀ ਆਪਣੀ ਪ੍ਰੋਬਲਮ ਦੱਸਣ ਲੱਗੇ। ਉਸ ਬਾਬੇ ਨੇ ਸੁਣ ਕੇ ਹੱਲ ਦੱਸਿਆ ਤੇ ਜਲ ਦਿੱਤਾ। ਫਿਰ ਮੇਰਾ ਵੀ ਦਿਲ ਕੀਤਾ ਕਿ ਮੈਂ ਵੀ ਕੁਝ ਸਵਾਲ ਪੁੱਛਾਂ ਬਾਬੇ ਨੂੰ ਕਿ ਅਸਲੀ ਹੈ ਕਿ ਨਕਲੀ ਹੈ ਇਹ ਬਾਬਾ। ਮਾਤਾ ਜੀ ਨੇ ਵੀ ਕਿਹਾ ਜੇ ਤੂੰ ਕੁਝ ਪੁੱਛਣਾ ਹੈ ਤਾਂ ਪੁੱਛ ਲਾ, ਪਰ ਮੈਂ ਪੁੱਛ ਨਾ ਸਕਿਆ। ਫਿਰ ਸਾਰੀਆਂ ਸੰਗਤਾਂ ਜੋ ਵੀ ਆਏ ਸਨ, ਸਾਰਿਆਂ ਦੀਆਂ ਜਦੋਂ ਗੱਲਾਂ ਪੂਰੀਆਂ ਹੋ ਗਈਆਂ ਤਾਂ ਉਹ ਬਾਬੇ ਨੇ ਬਹੁਤ ਜ਼ੋਰ ਨਾਲ ਰੌਲਾ ਪਾਇਆ, ਜਿਵੇਂ ਇਹ ਦਿਖਾਵਾ ਕਰਦਾ ਹੋਵੇ ਕਿ ਬਾਬਾ ਦੀਪ ਸਿੰਘ ਜੀ ਚਲੇ ਗਏ ਹਨ। ਫਿਰ ਕੋਈ ਤਿੰਨ ਚਾਰ ਬੰਦਿਆਂ ਨੇ ਜੋ ਕਿ ਬਾਬੇ ਦੇ ਹੀ ਚੇਲੇ ਸਨ, ਬਾਬੇ ਨੂੰ ਫੜ ਕੇ ਬਹੁਤ ਮੁਸ਼ਕਿਲ ਨਾਲ ਉੱਪਰ ਚੁੱਕਿਆ ਅਤੇ ਫਿਰ ਬਾਬਾ ਉੱਠ ਗਿਆ। ਇਸ ਤੋਂ ਬਾਅਦ ਉੱਥੇ ਉਹਨਾਂ ਨੇ ਆਪਣੇ ਘਰ ਵਿੱਚ ਕੜੀ ਚੌਲ ਦਾ ਲੰਗਰ ਲਾਇਆ ਅਤੇ ਸਾਰੇ ਜੋ ਲੋਕ ਆਏ ਸਨ ਉਹਨਾਂ ਨੇ ਉਹ ਲੰਗਰ ਛਕਿਆ। ਫਿਰ ਘਰ ਆਉਣ 'ਤੇ ਮੈਂ ਮਾਤਾ ਜੀ ਨੂੰ ਕਿਹਾ, ਮੈਨੂੰ ਇਹ ਬਹੁਤ ਵੱਡਾ ਅਡੰਬਰ ਲੱਗਦਾ ਹੈ, ਬਾਬਾ ਦੀਪ ਸਿੰਘ ਜੀ ਇੰਝ ਨਹੀਂ ਆ ਸਕਦੇ। ਜਦਕਿ ਇਵੇਂ ਵੀ ਲੱਗਦਾ ਸੀ ਕਿ ਉਹ ਬਾਬਾ ਦਾੜੀ ਕੱਟੀ ਵਾਲਾ ਹੋਵੇ। ਫਿਰ ਮੈਂ ਆਪਣੇ ਘਰ ਆ ਗਿਆ। ਫਿਰ ਕੋਈ ਦੋ ਕੁ ਮਹੀਨੇ ਬਾਅਦ ਨੀਲੇ ਵਾਲੇ ਵਾਲੇ ਨਿਹੰਗਾਂ ਸਿੰਘਾਂ ਨੂੰ ਪਤਾ ਲੱਗਿਆ ਉਹ ਬਾਬੇ ਦੇ ਪਿੰਡ ਆਏ। ਉਹਨਾਂ ਬਾਬੇ ਨੂੰ ਬਹੁਤ ਜੁੱਤੀ ਫੇਰੀ ਅਤੇ ਪੁੱਛਿਆ, ਦੱਸ ਕਿਹੜੇ ਬਾਬਾ ਦੀਪ ਸਿੰਘ ਜੀ ਆਉਂਦੇ ਹਨ ਤੇਰੇ ਵਿੱਚ? ਮੈਂ ਲੋਕਾਂ ਤੋਂ ਪੈਸੇ ਲੁੱਟਣ ਲਈ ਇਹ ਅਡੰਬਰ ਰਚਿਆ ਸੀ, ਤਾਂ ਹੁਣ ਅੱਗੇ ਤੋਂ ਅਜਿਹਾ ਕੋਈ ਕੰਮ ਨਹੀਂ ਕਰਦਾ। ਕੁਝ ਲੋਕ ਅਜਿਹਾ ਵੀ ਕਹਿਣਗੇ ਕਿ ਜਿਵੇਂ ਵੀ ਸੀ ਉਸ ਬਾਬੇ ਨੂੰ ਜੁੱਤੀ ਨਹੀਂ ਫੇਰਨੀ ਚਾਹੀਦੀ ਸੀ, ਕੁੱਟਣਾ ਨਹੀਂ ਚਾਹੀਦਾ ਸੀ। ਪਰ ਜਿਹੜਾ ਸੋਚੋ, ਅਗਰ ਉਸ ਵਿੱਚ ਸੱਚਮੁੱਚ ਬਾਬਾ ਦੀਪ ਸਿੰਘ ਜੀ ਆਉਂਦੇ ਹੁੰਦੇ ਤਾਂ ਸ਼ਹੀਦ ਸਿੰਘਾਂ ਦਾ ਪਹਿਰਾ ਹਰ ਸਮੇਂ ਉਸ ਬਾਬੇ ਦੇ ਲੱਗਾ ਰਹਿਣਾ ਸੀ, ਫਿਰ ਉਸ ਨੂੰ ਕੋਈ ਹੱਥ ਵੀ ਨਹੀਂ ਲਾ ਸਕਦਾ ਸੀ। ਇਸ ਦਾ ਮਤਲਬ ਉਸਨੇ ਅਡੰਬਰ ਹੀ ਰਚਿਆ ਹੋਇਆ ਸੀ। ਅਜਿਹੇ ਬਾਬਿਆਂ ਦਾ ਸੌਦਾ ਲਾਉਣਾ ਜ਼ਰੂਰੀ ਹੈ ਤਾਂ ਕਿ ਅੱਜ ਦੇ ਸਮੇਂ ਵਿੱਚ ਜੋ ਆਸਾ ਰਾਮ ਵਰਗੇ ਜਾਂ ਰਾਮ ਰਹੀਮ ਵਰਗੇ ਜੋ ਕਿ ਇੱਕ ਬਾਬੇ ਦੇ ਭੇਸ ਵਿੱਚ ਦੁਰਾਚਾਰ ਕੁਕਰਮ ਕਰਦੇ ਹਨ, ਅਜਿਹੇ ਅਡੰਬਰੀ ਅਜਿਹੇ ਬਾਬੇ ਪੰਜਾਬ ਵਿੱਚ ਅਤੇ ਭਾਰਤ ਵਿੱਚ ਪੈਦਾ ਨਾ ਹੋ ਸਕਣ। ਤੁਸੀਂ ਅੱਜ ਵੀ ਹੁਸ਼ਿਆਰਪੁਰ ਦੇ ਰਮਦਾਸਪੁਰ ਪਿੰਡ ਵਿੱਚ ਜਾ ਕੇ ਪਤਾ ਕਰ ਸਕਦੇ ਹੋ ਕਿ ਅਜਿਹਾ ਇੱਕ ਬਾਬਾ ਸੀ ਜੋ ਇਹ ਦਾਅਵਾ ਕਰਦਾ ਹੁੰਦਾ ਸੀ ਕਿ ਉਸ ਵਿੱਚ ਬਾਬਾ ਦੀਪ ਸਿੰਘ ਜੀ ਆਉਂਦੇ ਹਨ। ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਆਉਣ ਵਾਲੇ ਸਮੇਂ ਵਿੱਚ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਦਾ ਸਵਾਲ ਇਹ ਹੈ ਜੀ, ਪੰਜਾਂ ਪਿਆਰਿਆਂ ਦਾ ਨਾਮ ਕੀ ਸੀ? ਸਹੀ ਜਵਾਬ ਦੇਣ ਵਾਲੇ ਨੂੰ ਸਾਡੇ ਵੱਲੋਂ ਇਨਾਮ ਭੇਟ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।